कुड़ियां एक वेले घरों नहीं निकलदियां हुंदियां। जमाना बहुत खराब है। क्यों? क्योंकि कुड़ियां कमज़ोर हुंदियां ने। जमाना पसंद करता है उन्हां कुड़ियां नूं जो डरिया डरिया सहमिया नीवी पा के तुरदियां ने। कुड़ियां जो तुरन वेले खड़ाक नहीं करदियां, कुड़ियां जो साईं दी इक घूर नाल बुल सी लैंदियां ने, कुड़ियां जो उहदी मारी चपेट ते वी हंजू पी लैंदियां ने, उही कुड़ियां पसंद हुंदियां ने जमाने नूं। इस लई अमृता प्रीतम ते अजीत कौर दीआं किताबां पढ़दियां कुड़ियां बहुतियां पसंद नहीं लोकां नूं, पर इन्हां फतवियां दे पार दी अजीत कौर दी मुलाकात तुहाडे नाल जरूरी है। ये मुलाकात अजीत दी स्वै जीवनी कूड़ा कवाड़ा दे हवाले नाल है, जिस विच एक जगह अजीत कौर लिखती है, असी मलूक जिहियां कुड़ियां जिस घर जमदियां उस प्यो दी इज्जत दा भार, जिस घर वहियां जांदियां उत्थे साईं दी इज्जत दा भार, जे पुत्तर हो जावे तां उस दी इज्जत दा भार। हाँ, असी मलूक जिहियां औरतां तमाम उम्र इस भार हेठ दबियां रहिंदियां हाँ। डॉक्टर मक्खण सिंह बजाज हुरां दी धी अजीत कौर बचपन च ज्ञानी करतार सिंह हितकारी हुरां तों पंजाबी पढ़िया करदी सी। सवा नौ साल की उम्र च यूनिवर्सिटी का इम्तिहान पास करन वाली अजीत कौर बड़ी छोटी उम्र तो कविता ते कहानी लिखिया करदी सी, पर जिंदगी दे सब तो वड्डे इम्तिहान विच अजीत कौर ब्याह तो बाद बैठती है। वो इम्तिहान सी औरत होण दा इम्तिहान। कॉलेज च पढ़दी अजीत कौर नूं एक बलदेव नां दे मुंडे नाल मुहब्बत हो जाती है, पर धीआं दी मुहब्बत अक्सर घरां विच तूफान ले आउंदी है। पर इस तूफान तो बाद IAS की तैयारी करते बलदेव ते BA तो बाद अगलेरी पढ़ाई करती अजीत दे रिश्ते नूं मंजूरी मिल जाती है। पर अजीत कौर वल्लों लिखी एक निसंग कहानी ते अजीत कौर दे प्यो नूं इह तौखला हो गया सी कि शायद धी दे कदम डगमगा ना जाण। कॉलेज बलदेव नूं जल्द विआह करन दे भेजे सुनेहे दा जवाब जदों बलदेव वल्लों भैण दे विआह तों उपरंत विआह करन दी शर्त रखी जाती है ते अजीत कौर दी मर्जी पुछी जाती है, तां उह इस नूं अपनी हथक समझदिआं विआह तों इनकार करन दी एक इहो जिही भुल कर बैठती है जिस ने उसकी जिंदगी दा हकदार एक इहो जिहे मर्द नूं बना दिता, जिस दे बारे लिखदिआं अजीत कौर इस स्वै जीवनी नूं कूड़ा कवाड़ा सिरलेख दे के यह दसदी है कि मुहब्बत तों बिना बंदिशां च गुजारी हुई एक औरत दी जिंदगी कूड़े कवाड़े तों वध कुछ नहीं हुंदी। अचानक ही एक दिन अजीत कौर लई एक रिश्ता आउंदा है डॉक्टर राज सिंह होरां दा, ते नाल ही दस्सिया जांदा कि इस मुंडे दा विआह किसी होर कुड़ी नाल तय होया सी, पर उस कुड़ी दा की होया इस बारे च कोई गलबात नहीं हुंदी। पहली नज़रे अजीत नूं राज सिंह बड़ा सियाणा बंदा जापदा है, उहनूं नहीं लगदा कि होर ना मर्दा वर्गा है, पर हौली हौली उह मुंडे तों उस तरीके दा खबंद बनदा है जिहो जे खबंद दे सुपने दुनिया दी कोई अजीत नहीं लैंदी। अजीत दे मुताबिक 12 वरियां दी व्योता जिंदगी विच उहदा ते राज दा 8 वार दा पति पत्नी दा रिश्ता सी। इस तों इलावा उहनूं उह याद है पहली धी होण ते गुस्से नाल उबलदा होया उहदे घर वसना है तां धी नूं पेके घर सुट आउण दा फरमान दिंदा होया। अजीत दी अपनी महीने भर दी तनखाह विच्चों रोज़ाना महज 5 रुपए उहदी तली ते धरदा होया राज। उन्हां 5 रुपइयां विच्चों आए लूण तेल किराए सब्जी भाजी इत्थों तक कि दिन विच स्टोव विच बले तेल ते दिन विच बलियां माचिसां दीआं तिलियां तक दा हिसाब लैंदा होया राज। दूजी वार गर्भवती हुई अजीत नूं महज जूस मंगण ते कुटमार करके घरों कढ देण वाला राज। इस किताब चों किस्सा तुसी अजीत दे शब्दां राहीं सुनो। अज भी सोचदी हाँ तो समझ नहीं आउंदी उस घड़ी मैं ठीक कीता सी कि गलत, वो फैसला सही सी जां नहीं, फैसला सी भी ओह कि नहीं सी, क्योंकि पहला भी तो दोवें बच्चियां कई बार इन्नियां बीमार होईयां सन कि मैं मौत दे जवाड़ियां विच्चों घसीट के बाहर कढ लिया सी उन्हां नूं। कैंडी जदों बहुत छोटी सी ते चाह नूं ता ते रा नूं ला बोलदी सी, बीजी दे घर दे विड़े विच उह कौली हत्थ विच फड़ के बीजी कोलों पाणी मंगदी मंगदी छोटियां छोटियां लत्तां नाल
ਉੱਧੜ ਗੁੱਧੜੇ ਕਦਮ ਭਰਦੀ ਰਸੋਈ ਵੱਲ ਜਾ ਰਹੀ ਸੀ। ਬੀਜੀ ਪਾਨੀ ਤਾਨੀ ਤਾਨੀ ਬੀਜੀ। ਵਿਹੜੇ ਵਿੱਚ ਇੱਟਾਂ ਜੋੜ ਕੇ ਲਿੰਬ ਪੋਚ ਕੇ ਬਣਿਆ ਇੱਕ ਵੱਡਾ ਸਾਰਾ ਚੁੱਲ੍ਹਾ ਸੀ, ਜਿਹਦੇ 'ਤੇ ਹਰ ਵੇਲੇ ਪਾਣੀ ਦਾ ਵੱਡਾ ਸਾਰਾ ਪਤੀਲਾ ਉੱਬਲਦਾ ਰਹਿੰਦਾ ਸੀ। ਸਾਰਾ ਦਿਨ ਪਾਣੀ ਉੱਬਲਦਾ ਰਹਿੰਦਾ, ਪਤੀਲਿਆਂ ਦੇ ਪਤੀਲੇ, ਫਿਰ ਉਹਨੂੰ ਠੰਡਾ ਕਰਨ ਵਾਸਤੇ ਰੱਖ ਦਿੱਤਾ ਜਾਂਦਾ। ਠੰਡਾ ਹੋ ਜਾਂਦਾ ਤਾਂ ਘੜਿਆ ਸਰਾਈਆਂ ਵਿੱਚ ਭਰ ਲਿਆ ਜਾਂਦਾ, ਬੋਤਲਾਂ ਵਿੱਚ ਭਰ ਕੇ ਫਰਿੱਜ ਵਿੱਚ ਰੱਖ ਦਿੱਤਾ ਜਾਂਦਾ। ਪਾਣੀ ਦਾ ਇਹ ਦਿਨ ਰਾਤ ਦਾ ਚੱਕਰ ਸੀ, ਕਿਉਂਕਿ ਉਂਝ ਤਾਂ ਸਾਰੇ ਹੀ ਕਹਿੰਦੇ ਸਨ ਕਿ ਦਿੱਲੀ ਦਾ ਪਾਣੀ ਸਾਫ਼ ਨਹੀਂ। ਜਮੁਨਾ ਵਿੱਚ ਸਾਰੇ ਦਿੱਲੀ ਸ਼ਹਿਰ ਦਾ ਗੰਦ ਜਾ ਕੇ ਡਿੱਗਦਾ ਅਤੇ ਉਸੇ ਜਮੁਨਾ ਦਾ ਪਾਣੀ। ਪਰ ਦਾਰ ਜੀ ਨੂੰ ਪੱਕਾ ਯਕੀਨ ਸੀ ਕਿ ਪੰਜਾਬ ਦਾ ਪਾਣੀ ਪੀ ਕੇ ਪਲੇ ਲੋਕਾਂ ਨੂੰ ਕੋਈ ਹੋਰ ਪਾਣੀ ਹਜ਼ਮ ਹੀ ਨਹੀਂ ਹੋ ਸਕਦਾ। ਕੰਮ ਜ ਕੰਮ ਉਬਲਿਆ ਪਾਣੀ ਨੁਕਸਾਨ ਤਾਂ ਨਹੀਂ ਕਰੇਗਾ। ਉੱਧੜ ਗੁੱਧੜ ਲੱਤਾਂ ਨਾਲ ਤੁਰਦੀ, ਛੋਟੇ ਛੋਟੇ ਕਦਮਾਂ ਨਾਲ ਵਿਹੜਾ ਪਾਰ ਕਰ ਰਹੀ ਸੀ ਉਹ, ਇੱਕ ਹੱਥ ਵਿੱਚ ਕੌਲੀ। ਤਾਂ ਉਹਨੂੰ ਪਤਾ ਨਹੀਂ ਕਿਸ ਤਰ੍ਹਾਂ ਠੋਕਰ ਲੱਗੀ ਕਿ ਕੋਈ ਕਦਮ ਹੀ ਜ਼ਿਆਦਾ ਉੱਧੜ ਗੁੱਧੜਾ ਪੈ ਗਿਆ ਕਿ ਉਹ ਚਫਾਲ ਡਿੱਗੀ ਅਤੇ ਉਹਦੀ ਇੱਕ ਲੱਤ ਹੁਣੇ ਜੇ ਉਬਲੇ ਪਤੀਲੇ ਵਿੱਚ ਜਾ ਪਈ ਜਿਹੜਾ ਚੁੱਲ੍ਹੇ ਦੇ ਕੋਲੇ ਪਿਆ ਸੀ। ਉਂਝ ਤਾਂ ਢੱਕਣ ਵੀ ਸੀ ਪਤੀਲੇ 'ਤੇ, ਪਰ ਕੈਂਡੀ ਦੇ ਗੋਡੇ ਨਾਲ ਉਹ ਪਰਾਂ ਲੁੜਕ ਗਿਆ ਹੋਵੇਗਾ। ਉਹ ਜ਼ੋਰ ਦੀ ਚੀਖੀ। ਬੀਜੀ ਰਸੋਈ ਵਿੱਚੋਂ ਉਹਦੇ ਵੱਲ ਹੀ ਤੱਕ ਰਹੇ ਸਨ। ਉਹਨਾਂ ਵੇਲਣਾ ਵਗਾ ਕੇ ਸੁੱਟਿਆ ਅਤੇ ਬਾਹਰ ਨੂੰ ਦੌੜੇ। ਮੈਂ ਵਰਾਂਡੇ ਵਿੱਚ ਬੈਠੀ ਅਗਲੇ ਦਿਨ ਸਕੂਲ ਪੜ੍ਹਾਉਣ ਲਈ ਸਬਕ ਤਿਆਰ ਕਰ ਰਹੀ ਸਾਂ। ਮੈਂ ਕਾਪੀਆਂ ਕਿਤਾਬਾਂ ਪਰਾਂ ਸੁੱਟ ਕੇ ਕੈਂਡੀ ਵੱਲ ਭੱਜੀ। ਅਜੇ ਹੁਣੇ ਉਹ ਸਾਡੇ ਸਾਹਮਣੇ ਤੁਰ ਰਹੀ ਸੀ। ਮੈਂ ਉਹਦੇ ਉੱਧੜ ਗੁੱਧੜੇ ਕਦਮ ਵੀ ਵੇਖੇ ਸਨ ਅਤੇ ਹੱਥ ਵਿੱਚ ਫੜੀ ਕੌਲੀ ਵੀ। ਰਸੋਈ ਵੱਲ ਜਾਂਦੀ ਉਹ ਨਿੱਕੇ ਜਿਹੇ ਚਾਬੀ ਵਾਲੇ ਬਾਵੇ ਵਾਂਗੂ ਤੁਰ ਰਹੀ ਸੀ। ਮੈਂ ਉਹਨੂੰ ਤੁਰਦਿਆਂ ਵੇਖ ਕੇ ਹੱਸੀ ਵੀ ਸਾਂ ਚੁੱਪ ਚਾਪ। ਇਹ ਸਾਰਾ ਹਾਦਸਾ ਬੀਜੀ ਦੀਆਂ ਅਤੇ ਮੇਰੀਆਂ ਨਜ਼ਰਾਂ ਦੇ ਸਾਹਮਣੇ ਵਾਪਰਿਆ ਸੀ। ਹਾਦਸੇ ਜਦੋਂ ਵਾਪਰਨੇ ਹੋਣ ਕੋਈ ਕੁਝ ਨਹੀਂ ਕਰ ਸਕਦਾ, ਉਹ ਬਸ ਵਾਪਰ ਜਾਂਦੇ ਨੇ। ਮੇਰੀਆਂ ਅਤੇ ਬੀਜੀ ਦੀਆਂ ਚਾਰ ਬਾਹਾਂ ਨੂੰ ਚੁੱਕ ਰਹੀਆਂ ਸਨ ਅਤੇ ਉਹ ਚੀਖ ਰਹੀ ਸੀ। ਹੁਣੇ ਹੁਣੇ ਉਬਾਲ ਕੇ ਰੱਖੇ ਪਾਣੀ ਦੇ ਤੇਜ਼ ਗਰਮ ਪਤੀਲੇ ਵਿੱਚ ਉਹਦੀ ਜਿਹੜੀ ਲੱਤ ਡਿੱਗੀ ਸੀ ਉਹਦੇ ਤੋਂ ਬੀਜੀ ਨੇ ਕਿਹਾ, ਝਟਪਟ ਪਜਾਮੀ ਲਾਹ ਦੇਣੀ ਚਾਹੀਦੀ ਏ। ਮੇਰੇ ਹੱਥ ਕੰਬ ਰਹੇ ਸਨ ਜਦੋਂ ਮੈਂ ਪਜਾਮੀ ਲਾਹੀ। ਉਹਦੀ ਲੱਤ ਦੀ ਚਮੜੀ ਵੀ ਪਜਾਮੀ ਦੇ ਨਾਲ ਹੀ ਲਹਿ ਗਈ। ਉਬਲਿਆ ਹੋਇਆ ਲਾਲ ਗੋਸ਼ਤ ਸੀ ਉਹਦੀ ਲੱਤ, ਗੋਡੇ ਤੋਂ ਜਰਾ ਉੱਤੇ ਤੱਕ ਅਤੇ ਹੇਠਾਂ ਪੈਰਾਂ ਦੇ ਨਹੁੰਾਂ ਦੇ ਆਖਰੀ ਸਿਰੇ ਤੱਕ ਲਾਲ ਗੋਸ਼ਤ ਦੀ ਲੱਤ। ਮੈਂ ਘਬਰਾ ਕੇ ਉਹਦੇ ਪਾਪਾ ਨੂੰ ਫੋਨ ਕੀਤਾ। ਉਹਨਾਂ ਆ ਕੇ ਪਹਿਲੋਂ ਤਾਂ ਸਭ ਨੂੰ ਝਾੜਿਆ, ਇਸ ਕਰਕੇ ਨਹੀਂ ਕਿ ਉਹਨਾਂ ਨੂੰ ਆਪਣੇ ਬੱਚਿਆਂ ਨਾਲ ਪਿਆਰ ਸੀ, ਇਸ ਕਰਕੇ ਵੀ ਨਹੀਂ ਕਿ ਉਹ ਕੈਂਡੀ ਦੀ ਤਕਲੀਫ਼ ਨੂੰ ਮਹਿਸੂਸ ਕਰਕੇ ਔਖੇ ਸਨ, ਸਿਰਫ ਇਸ ਲਈ ਕਿ ਮੈਨੂੰ ਅਤੇ ਮੇਰੀ ਮਾਂ ਨੂੰ ਫਟਕਾਰਨ ਦਾ ਇਹ ਮੌਕਾ ਉਹ ਕਿਉਂ ਗੁਆ ਲੈਂਦੇ। ਫਿਰ ਉਹਨਾਂ ਨੇ ਕੋਈ ਮੱਲਮ ਜੀ ਲਾ ਕੇ ਕੈਂਡੀ ਦੀ ਲੱਤ 'ਤੇ ਪੱਟੀ ਬੰਨ੍ਹ ਦਿੱਤੀ। ਸਾਰੀ ਰਾਤ ਉਹ ਤੜਫਦੀ ਰਹੀ, ਸਾਰੀ ਰਾਤ ਉਹਨੂੰ ਮੈਂ ਗੋਦੀ ਵਿੱਚ ਲੈ ਕੇ ਬੈਠੀ ਰਹੀ, ਸਾਰੀ ਰਾਤ ਮਾਸ ਵਿੱਚੋਂ ਸਿੰਮ ਦੇ ਪਾਣੀ ਨਾਲ ਲੱਤ 'ਤੇ ਬੱਝੀ ਪੱਟੀ ਭਿੱਜਦੀ ਰਹੀ ਅਤੇ ਸਖ਼ਤ ਹੁੰਦੀ ਰਹੀ। ਸਵੇਰ ਤੱਕ ਉਹ ਇੰਨੀ ਸਖ਼ਤ ਹੋ ਚੁੱਕੀ ਸੀ ਕਿ ਜਿਵੇਂ ਪਲਸਤਰ ਲੱਗਾ ਹੋਵੇ। ਉਹਦੇ ਪਾਪਾ ਨੇ ਉਹ ਪੱਟੀ ਖਿੱਚ ਖਿੱਚ ਕੇ ਜਦੋਂ ਲਾਹੀ ਤਾਂ ਉਹਦੇ ਨਾਲ ਉਹਦੇ ਮਾਸ ਦੀ ਦੂਜੀ ਤਹਿ ਵੀ ਜਿਵੇਂ ਲੱਥ ਗਈ। ਉਹਦੀਆਂ ਚੀਕਾਂ ਚੌਂ ਦਿਸ਼ਾਵਾਂ ਵਿੱਚ ਗੂੰਜ ਰਹੀਆਂ ਸਨ। ਲੱਤ ਵਿੱਚੋਂ ਹੁਣ ਲਹੂ ਵੀ ਵਗ ਰਿਹਾ ਸੀ। ਪੱਟੀ ਨਾ ਬੰਨੋ ਪਲੀਜ਼, ਫਿਰ ਚੰਬੜ ਜਾਏਗੀ, ਮੈਂ ਰਾਜ ਦੇ ਤਰਲੇ ਕਰ ਰਹੀ ਸਾਂ। ਪੱਟੀ ਨਾ ਬੰਨੀ ਗਈ ਤਾਂ ਸਾਰਾ ਦਿਨ ਇਹਨੂੰ ਗੋਦ ਵਿੱਚ ਲੈ ਕੇ ਬਹਿਣਾ ਪਵੇਗਾ, ਸਾਰੀ ਰਾਤ ਵੀ ਇਹਦੇ ਜ਼ਖਮਾਂ ਦਾ ਖਿਆਲ ਰੱਖਣਾ ਪਵੇਗਾ, ਮੱਲਮ ਲਗਾਉਂਦੇ ਰਹਿਣਾ ਪਵੇਗਾ ਤਾਂ ਕਿ ਹਵਾ ਵਿੱਚੋਂ ਜਰਮ ਹਮਲਾ ਨਾ ਕਰ ਦੇਣ, ਮੱਖੀਆਂ ਤੋਂ ਬਚਾਉਣਾ ਪਵੇਗਾ। ਮੈਂ ਕਿਹਾ ਮੈਂ ਸਭ ਕਰ ਲਵਾਂਗੀ, ਪਰ ਖਿੱਚ ਕੇ ਲਾਹੀ ਜਾਂਦੀ ਪੱਟੀ ਨਾਲ ਉਹਦੇ ਮਾਸ ਦੀ ਖੋਰ ਤਹਿ ਦਾ ਖੁਰਚ ਕੇ ਲੈ ਜਾਣਾ ਮੈਨੂੰ ਮਨਜ਼ੂਰ ਨਹੀਂ। ਉਸ ਤਕਲੀਫ਼ ਤੋਂ ਤਾਂ ਹਰ ਹੋਰ ਤਕਲੀਫ਼ ਛੋਟੀ ਏ।
ਲੋਕੀ ਕਹਿੰਦੇ ਨੇ ਲਿਖਣ ਵਾਲੀਆਂ ਔਰਤਾਂ ਸਮਾਜ ਤੋਂ ਬਾਗੀ ਹੁੰਦੀਆਂ ਨੇ, ਇਹ ਘਰ ਨਹੀਂ ਵਸਾ ਸਕਦੀਆਂ। ਬਿਲਕੁਲ ਨਹੀਂ, ਲਿਖਣ ਵਾਲੀਆਂ ਔਰਤਾਂ ਬਾਗੀ ਨਹੀਂ ਬਲਕਿ ਦਿਮਾਗ ਦੀਆਂ ਬਾਰੀਆਂ ਖੁੱਲ੍ਹੀਆਂ ਰੱਖਣ ਵਾਲੀਆਂ ਹੁੰਦੀਆਂ ਨੇ। ਉਹਨਾਂ ਨੂੰ ਪਿਓ ਦੇ ਘਰ ਤੋਂ ਮਹਿਜ ਦੋ ਵੇਲੇ ਦਾ ਟੁਕਣੀ, ਧੀ ਹੋਣ ਦੇ ਨਾਤੇ ਮੋਹ ਦੀ ਝਾਕ ਵੀ ਹੁੰਦੀ ਹੈ। ਖਵੰਦ ਦੇ ਘਰ ਬਿਸਤਰ ਦੀ ਸਾਂਝ ਨਹੀਂ, ਮੁਹੱਬਤ ਵੀ ਚਾਹੀਦੀ ਹੈ। ਉਹ ਕੁੱਖ 'ਚੋਂ ਪੈਦਾ ਹੋਏ ਪੁੱਤਰ ਤੋਂ ਅਦਬ ਵੀ ਚਾਹੁੰਦੀਆਂ ਨੇ। ਉਹ ਧੀ, ਪਤਨੀ ਅਤੇ ਮਾਂ ਤੋਂ ਪਹਿਲਾਂ ਔਰਤ ਹੋਣਾ ਲੋਚਦੀਆਂ ਨੇ। ਉਹਨਾਂ ਨੂੰ ਖਵੰਦ ਆਪਣੇ ਮੇਚ ਦਾ ਚਾਹੀਦਾ ਹੈ, ਮੁਹੱਬਤ ਅਤੇ ਸਹੁਜ ਨਾਲ ਭਰਿਆ ਹੋਇਆ ਮਰਦ। ਅਤੇ ਜਦੋਂ ਕੋਈ ਰਾਜ ਅਜੀਤ ਦੇ ਮੇਚ ਦਾ ਨਹੀਂ ਹੋ ਸਕਦਾ ਤਾਂ ਉਹਨੂੰ ਬਦ ਜਾਤ ਕਹਿ ਕੇ ਭੰਡਦਾ ਹੈ। ਜਦੋਂ ਕੋਈ ਪਤਨੀ ਵਿਆਹ ਤੋਂ ਮਹਿਜ 10 ਦਿਨ ਬਾਅਦ ਆਪਣੀ ਮਸ਼ੂਕਾਂ ਨਾਲ ਸਮਝੌਤਾ ਕਰਕੇ ਸਾਰੀ ਉਮਰ ਉਸ ਔਰਤ ਨਾਲ ਨਜਾਇਜ਼ ਰਿਸ਼ਤੇ ਵਿੱਚ ਬੱਝੇ ਰਹਿਣ ਵਾਲੇ ਮਰਦ ਨੂੰ ਠੋਕਰ ਮਾਰ ਕੇ ਤੁਰ ਜਾਵੇ ਤਾਂ ਬਦ ਜਾਤ ਆਖ ਕੇ ਮਰਦ ਉਸ ਨੂੰ ਭੰਡਣਾ ਆਪਣਾ ਹੱਕ ਸਮਝਦਾ ਹੈ। ਪਰ ਅਫਸੋਸ, ਇਹੋ ਜਿਹੇ ਰਾਜ ਕਿਸੇ ਹਨੇਰੇ ਕਮਰੇ ਵਿੱਚ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ। ਅਤੇ ਅਜੀਤ ਕੌਰ ਵਰਗੀ ਔਰਤ ਦੀ ਬੇਬਾਕੀ ਸੈਂਕੜੇ ਖਵੰਦਾਂ ਨੂੰ ਡਰਾਉਂਦੀ ਹੈ। ਅਖੀਰ 'ਤੇ ਅਜੀਤ ਦੀ ਵਿਆਹਤਾ ਧੀ ਕੈਂਡੀ ਨਾਲ ਫਰਾਂਸ ਵਿੱਚ ਹੋਏ ਹਾਦਸੇ 'ਚ ਉਸ ਦੀ ਜਾਨ ਚਲੀ ਜਾਂਦੀ ਹੈ। ਕਿਤਾਬ ਅਖੀਰ 'ਚ ਕੈਂਡੀ ਨਾਲ ਆਖਰੀ ਮੁਲਾਕਾਤ ਅਤੇ ਉਸ ਤੋਂ ਬਾਅਦ ਉਸ 'ਤੇ ਫੁੱਲ ਲੈ ਕੇ ਭਾਰਤ ਆਉਣ ਦੀ ਕਹਾਣੀ ਹੈ। ਫਰਾਂਸ ਦੇ ਨਿੱਕੇ ਜਿਹੇ ਕਸਬੇ ਲਿਓਂ ਦੀ ਕਬਰਗਾਹ ਵਿੱਚੋਂ ਕੈਂਡੀ ਦੇ ਸੁਗੰਧੀਆਂ ਲੱਦੇ ਪਿੰਡੇ ਦੀ ਖੁਸ਼ਬੋ ਖਾਲੀ ਰਾਖ ਲੱਕੜੀ ਦੇ ਇੱਕ ਮੋਹਰਬੰਦ ਬਕਸੇ ਵਿੱਚ ਪਾ ਕੇ ਜਦੋਂ ਮੈਨੂੰ ਦਿੱਤੀ ਗਈ, ਮੈਂ ਜਿਵੇਂ ਕਿਸੇ ਟਰਾਂਸ ਵਿੱਚ ਸਾਂ। ਹੋਸ਼ ਅਤੇ ਬੇਹੋਸ਼ੀ ਦੀ ਸਰਦਲ 'ਤੇ ਠਿਠਕ ਗਈ ਸਾਂ ਜਿਵੇਂ। ਉਹ ਤਸਦੀਕਸ਼ੁਦਾ ਸੁਰਖ ਸਰਕਾਰੀ ਮੋਹਰਾਂ ਨੰਗੇ ਚਿੱਲੂ ਚਿੱਲੂ ਕਰਦੇ ਜ਼ਖਮ ਸਨ। ਉਹਨਾਂ ਨੂੰ ਪੋਟਿਆਂ ਨਾਲ ਛੋਂਦੀ ਤਾਂ ਮੇਰੀ ਛਾਤੀ ਦੇ ਅੰਦਰ ਲੱਖਾਂ ਨੰਗੇ ਜ਼ਖਮ ਚੀਕਦੇ। ਬਕਸਾ ਇੰਨਾ ਭਾਰਾ ਲੱਗਦਾ ਸੀ ਜਿਵੇਂ ਪੂਰੀ ਦੁਨੀਆ ਦੀਆਂ ਤਮਾਮ ਕਬਰਗਾਹਾਂ ਅਤੇ ਸ਼ਮਸ਼ਾਨਾਂ ਨੂੰ ਉਸ ਬਕਸੇ ਵਿੱਚ ਬੰਦ ਕਰਕੇ ਉਹਨਾਂ ਮੇਰੀਆਂ ਬਾਹਾਂ ਵਿੱਚ ਦੇ ਦਿੱਤਾ ਹੋਵੇ। ਕਦੇ ਉਹ ਇੰਨਾ ਹਲਕਾ ਲੱਗਦਾ ਜਿਵੇਂ ਮੈਂ ਨਿੱਕੀ ਜਿਹੀ ਕੈਂਡੀ ਨੂੰ ਹੀ ਕੁੱਛੜ ਚੁੱਕਿਆ ਹੋਵੇ। ਇਹ ਤਾਂ ਪੱਕੀ ਗੱਲ ਏ ਕਿ ਮੇਰੇ ਆਪਣੇ ਜਿਸਮ ਦਾ ਭਾਰ ਹੀ ਮੇਰੇ ਕੋਲੋਂ ਨਹੀਂ ਸੀ ਚੁੱਕਿਆ ਜਾ ਰਿਹਾ। ਆਪਣੇ ਹੀ ਜਿਸਮ ਨੂੰ ਕੋਈ ਵਗਾ ਕੇ ਕਿਸ ਤਰ੍ਹਾਂ ਸੁੱਟ ਦੇਵੇ ਅਤੇ ਕਿੱਥੇ ਸੁੱਟ ਦੇਵੇ, ਖਾਸ ਕਰ ਉਦੋਂ ਜਦੋਂ ਪੂਰੀ ਕਾਇਨਾਤ ਬਾਹਾਂ ਵਿੱਚ ਚੁੱਕੀ ਹੋਈ ਹੋਵੇ। ਆਪਣੀਆਂ ਹੀ ਲੱਤਾਂ ਨਾਲ ਤੁਰ ਕੇ ਲੀਓ ਦੀ ਕਬਰਗਾਹ ਵਿੱਚੋਂ ਬਾਹਰ ਨਿਕਲੀ ਹੋਵਾਂਗੀ। ਹਾਲਾਂਕਿ ਸੱਚ ਕਹਿੰਦੀ ਹਾਂ, ਮੇਰੀਆਂ ਲੱਤਾਂ ਹੈ ਹੀ ਨਹੀਂ ਸਨ। ਉਹਨਾਂ ਹੀ ਲੱਤਾਂ ਨਾਲ ਤੁਰ ਕੇ ਹਵਾਈ ਜਹਾਜ਼ ਤੱਕ ਪਹੁੰਚੀ ਹੋਵਾਂਗੀ। ਹਵਾਈ ਜਹਾਜ਼ ਵਿੱਚ ਮੈਨੂੰ ਕੋਈ ਹੋਸ਼ ਨਹੀਂ ਸੀ, ਜਿਵੇਂ ਬਹੁਤ ਗਹਿਰੇ ਪਾਣੀਆਂ ਦੇ ਧੁਰ ਹੇਠਾਂ ਸੌ ਰਹੀ ਹੋਵਾਂ। ਮੇਰੇ ਉੱਤੇ ਅਰਬਾਂ ਟਨ ਪਾਣੀ ਹਿਲਜੁਲ ਕਰ ਰਿਹਾ ਸੀ। ਪੂਰੇ ਸਰਾਰ ਆਵਾਜ਼ਾਂ ਅਤੇ ਹਲਚਲਾਂ ਨਾਲ ਭਰਿਆ ਪਾਣੀ, ਪਰ ਮੈਂ ਪਾਣੀ ਦੇ ਹੇਠਾਂ ਦੱਬੀ ਪਈ ਸਾਂ, ਹਰ ਅਹਿਸਾਸ ਤੋਂ ਖਾਲੀ। ਖੌਫਨਾਕ ਪੀੜ ਦੇ ਕੋਹਲੂ ਵਿੱਚ ਮੇਰੀ ਸਾਰੀ ਪੀੜ ਵੀ ਨਪੀੜੀ ਗਈ ਸੀ। ਬਾਕੀ ਬਚਿਆ ਜਿਸਮ ਬਿਲਕੁਲ ਖਾਲੀ ਸੀ, ਸੱਖਣਾ, ਬੇਹਿੱਸ, ਬੇਲੋਚ। ਉਹ ਕਿਸੇ ਪਿਛਲੀ ਸਦੀ ਦੀ ਗੱਲ ਸੀ ਜਦੋਂ ਹਵਾ ਪਾਗਲ ਹੋ ਕੇ ਚੀਖੀ ਸੀ, ਹੂ ਹੂ ਕਰਕੇ ਵੱਗੀ ਸੀ, ਅਸਮਾਨ ਪਾਟਿਆ ਸੀ, ਕਾੜ ਕਾੜ ਕਰਦਾ ਮੀਂਹ ਵੱਸਿਆ ਸੀ, ਅੱਧ ਬਣੇ ਮਕਾਨਾਂ ਦੀਆਂ ਛੱਤਾਂ ਫੜਫੜਾ ਕੇ ਉੱਡ ਗਈਆਂ ਸਨ, ਕੱਚੇ ਕੋਠਿਆਂ ਨੂੰ ਮੀਂਹ ਨੇ ਆਪਣੇ ਪੋਟਿਆਂ ਵਿੱਚ ਫੜ ਕੇ ਮਸਲ ਦਿੱਤਾ ਸੀ, ਮਲੀਦਾ ਕਰ ਦਿੱਤਾ ਸੀ। ਬਾਕੀ ਬਚਿਆ ਸੀ ਗਾੜਾ ਚਿੱਕੜ, ਬੇਹਿੱਸ ਮਿੱਟੀ ਦੇ ਲਾਉਂਦੇ, ਤੇ ਉਹਨਾਂ ਦੇ ਉੱਤੇ ਹੁੰਕਾਰ ਦਾ ਗੜਗੜਾਉਂਦਾ ਅਰਬਾਂ ਟਨ ਪਾਣੀ ਸਮੁੰਦਰ ਦਾ। ਉਹ ਬਹੁਤ ਸਦੀਆਂ ਪਹਿਲਾਂ ਦੀ ਗੱਲ ਸੀ ਜਦੋਂ ਮੇਰੇ ਜਿਸਮ ਨੂੰ ਕਿਸੇ ਨੇ ਵਿਚਕਾਰੋਂ ਕੱਟ ਦਿੱਤਾ ਸੀ, ਤਿੱਖੇ ਦੰਦਿਆਂ ਵਾਲੀ ਆਰੀ ਨਾਲ ਦੋ ਫਾੜ।
ਦੋਹਾਂ ਟੁਕੜਿਆਂ ਵਿੱਚੋਂ ਫੁੱਟ ਫੁੱਟ ਕੇ ਵਹਿੰਦੀਆਂ ਲਹੂ ਦੀਆਂ ਤਤੀਰੀਆਂ ਲੀਓਂ ਤੋਂ ਚੱਲ ਕੇ ਚੌਂ ਪਲਾੜਾਂ ਵਿੱਚ ਫੈਲ ਗਈਆਂ ਸਨ। ਲਹੂ ਦੀਆਂ ਘਰਾਲਾਂ ਸਮੁੰਦਰ ਨੂੰ ਪਾਰ ਕਰ ਗਈਆਂ ਸਨ। ਧਰਤੀ ਭਿੱਜ ਗਈ ਸੀ ਅਤੇ ਸੁਰਖ ਲਹੂ ਨਾਲ ਨੁੱਚੜ ਰਹੀ ਸੀ। ਲਹੂ ਦੇ ਛੱਟੇ ਉੱਡ ਕੇ ਅਸਮਾਨ ਤੱਕ ਜਾ ਪਹੁੰਚੇ ਸਨ। ਤੁਸੀਂ ਅਜੀਤ ਨੂੰ ਪਤਾ ਨਹੀਂ ਕਿਹੇ ਰੂਪ 'ਚ ਜਾਣਦੇ ਹੋ। ਇਹ ਕਿਤਾਬ ਕੂੜਾ ਕਬਾੜਾ ਉਹਨੂੰ ਨਵੇਂ ਰੂਪ ਵਿੱਚ ਤੁਹਾਡੇ ਸਾਹਮਣੇ ਖੜ੍ਹਾ ਕਰ ਦੇਵੇਗੀ।